ਆ ਜਿਹੜਾ ਸਾਹਮਣੇ ਤੁਸੀਂ ਦਰਖਤ ਵੇਖ ਰਹੇ ਆ, ਇਹ ਨਿਊਜ਼ੀਲੈਂਡ ਸਰਦਰਨ ਹੈਮੀਸਫੇਅਰ ਦਾ ਤੇ ਦੁਨੀਆ ਦਾ 5ਵਾਂ ਸਭ ਤੋਂ ਵੱਡਾ ਦਰਖਤ ਹੈ। ਤਾਨੀ ਮਹੂਤਾ ਇਹਦਾ ਨਾਮ ਆ। 2000 ਤੋਂ 2500 ਸਾਲ ਪੁਰਾਣਾ ਵਾ। ਬਹੁਤ ਸ਼ਾਨਦਾਰ, ਬਹੁਤ ਸੋਹਣਾ। ਤਾਨੀ ਮਹੂਤਾ ਦੁਨੀਆ ਦਾ 5ਵਾਂ ਤੇ ਸਰਦਰਨ ਹੈਮੀਸਫੇਅਰ ਦਾ ਸਭ ਤੋਂ ਵੱਡਾ ਲੱਕੜ ਦੇ ਤੌਰ ਤੇ। Tane Mahuta. He is approximately 2,500 years old, 52 metres in height, 14.06 metres in girth, making him our largest tree in the southern hemisphere, but also the 5th largest tree in the world by volume of wood.